हाँ जी, सत श्री अकाल जी सारिआं नूं। महाराज सब नूं चढ़दी कला 'च रखे, सच्चे पातशाह सारे भैण भाई सुखी बसण। आपां ने जी अज गल करनी है मापिआं दे कल्ले पुत्त बारे। जिद्दां कई भैणां दे जिहड़े कहिंदे आ साईं हुंदे ने, सिर दे साईं, वो मापिआं दे कल्ले पुत्त हुंदे ने। कईआं दे सिरां ते मापे भी नहीं हुंदे, ठीक है जी। देखो महाराज कहिंदे आ मापिआं दा साया सब दे सिर ते रखे, पर फिर भी अपना रब मूहरे जोर नहीं चलदा। जदों मापिआं दा पुत्त कल्ला हुंदा है, मापे भी तुर जाते ने इस दुनिया तो, कोई भी है भावें मैं हाँ, असी अपने आदमी का सहारा बन सकती हैं। जे वो कल्ला भरा है तां उहदे नाल असी भाई वांगू खड़ सकती हैं। देखो औरत दे बहुत रूप ने, ठीक है जी। उहदे नाल असी भरा वांगू खड़ सकदी हां, असी उहदे नाल मापिआं वांगू खड़ सकदी हां। जो भी घर दा काम है हरेक काम च उहदा हत्थ बटा सकदी हां, ठीक है जी। ये नहीं हैगा, देखो जे तां माँ बाप होण फिर तां माँ बाप कह दिंदे आ लिया पुत मैं करा दिंदी हां तेरे नाल, जां प्यो कह दिंदा पुत लिया आह काम मैं करा दिंदा तेरे नाल, ठीक है जी। भाई हुंदा बराबर दा, वह कह दिंदा वीरे लिया काम आपां कर लैने आ, ठीक है जी। जिहड़ा इंसान कहने आ भी हो भी कल्ला, देखो कल्ला तां कल्ला ही है, ठीक है जी। बई उहदे नाल उहदी जिहड़ी जनानी है वह चट्टान वांगू खड़ सकदी है सारे पक्षों, दुनियादारी लैवल ते भी, घर पक्षों भी, काम काज पक्षों भी, उदे कोई टेंशन पक्षों भी। यही गल होवे सरदारा टेंशन नाले मैं हैगी हाँ, ठीक है जी। यही देखो आसरा हुंदा एक दूए का। होर कहने हुंदे आ समय तो सारी लंघी जांदे हुंदे ने, चंगे माड़े। देखो ना असी रब मूहरे साडा जोर चलदा, असी मापिआं नूं मोड़ के नहीं लैके आ सकते, पर असी अपने सरदार दा सहारा बन सकदियां। वह भी किदां, जिद्दां उहदे मापे उहदे सहारा हुंदे ने, जद मापे नाल हुंदे ने, जदों कोई भरा नाल हुंदा है, ठीक है जी, असी उहदा सहारा बन सकदियां। किसे पक्खों भी दुनियादारी तो जकना नहीं, घर दा जिहड़ा काम है कहिंदे हुंदा घर दा काम है जग दी शोभा हुंदी है, ठीक है जी। कोई काम छोटा नहीं हुंदा, कोई काम बड़ा नहीं हुंदा, साडी सोच च फर्क हुंदा है, ठीक है जी। बई नंबर दो ते कहने आ भी जिहड़े पुत दे सिर ते मापिआं दी शान आ ना होवे, उहनूं औरत सारे पक्षों ही समझदी चाहीदी है। किवें, उहदे मन च कोई विराग ना आवे, उहदे मन च कोई सोच ना आवे जे मेरी माँ हुंदी तां आए करदी। कई वार आपां अपने ढिड ते हत्थ धर के देखिए, ला लो भी आपां अपने बच्चे नूं प्यार करदियां, तां उस कल्ले पुत दे मन च भी आ सकदा है वी काश मेरी माँ अज हुंदी मैनू भी आए कहिंदी, ठीक है। मैं तां इह कहिंदी आ बई तुसीं ਇਹ ਪੁੱਛੋ ਉਹਨਾਂ ਨੂੰ ਵੀ ਤੁਹਾਨੂੰ, ਚਲੋ ਤੁਸੀਂ ਬੀਜੀ ਕਹਿੰਦੇ ਹੋ, ਮੰਮੀ ਕਹਿੰਦੇ ਹੋ, ਹੈ ਨਾ ਭੈਣਾਂ ਮੇਰੀਆਂ, ਬਈ ਕੀ ਬਣਾ ਕੇ ਦਿੰਦੇ ਹੁੰਦੇ ਤੇ ਮੰਮਾ ਤੁਹਾਨੂੰ, ਜਾਂ ਤੁਹਾਨੂੰ ਬੀਜੀ ਕੀ ਬਣਾ ਕੇ ਦਿੰਦੇ ਹੁੰਦੇ ਤੇ, ਤੁਸੀਂ ਕੀ ਉਹਨਾਂ ਨੂੰ ਸ਼ੌਂਕ ਨਾਲ ਕੀ ਕਹਿੰਦੇ ਹੁੰਦੇ ਤੇ, ਬਈ ਮੈਂ ਅੱਜ ਆਹ ਖਾਣਾ, ਹੈ ਨਾ ਵੀ ਮੈਂ। ਦੇਖੋ ਮੈਂ ਤਾਂ ਇਹ ਚਾਹੁੰਦੀ ਹਾਂ ਵੀ ਜਿਹੜੇ ਸਾਡੇ ਇਹ ਰਿਸ਼ਤੇ ਆ ਤਨ ਮਨ ਦੇ ਰਿਸ਼ਤੇ ਆ, ਇਹ ਅਸੀਂ ਇੰਨੇ ਕੁ ਡੰਘਿਆਈ ਨਾਲ ਨਿਭਾਈਏ
ਕਿਸੇ ਦੀ ਵੀ ਕੋਈ ਦਿਲ ਦੀ ਖੁਆਇਸ਼ ਅੰਦਰ ਨਾ ਰਹੇ ਵੀ ਜੇ ਮੇਰਾ ਹੁੰਦਾ ਤਾਂ ਐਂ ਕਰਦਾ। ਠੀਕ ਹੈ ਜੀ। ਅਸੀਂ ਔਰਤਾਂ ਜਿਹੜੀਆਂ, ਅਸੀਂ ਦੇਖੋ ਸਾਨੂੰ ਘਰ ਦਾ ਕੰਮ ਕਰਨ ਦਾ ਕੋਈ ਵਿਗਾੜ ਨਹੀਂ। ਇਹ ਨਹੀਂ ਹੈਗਾ ਵੀ ਜੇ ਸਾਡਾ ਆਦਮੀ ਇਕੱਲਾ ਹੈ ਤਾਂ ਉਹ ਇਕੱਲਾ ਹੀ ਫਿੜੂ ਫਿੜੂ ਹੁੰਦਾ ਫਿਰੇ। ਠੀਕ ਹੈ ਜੀ। ਮੈਂ ਤਾਂ ਕਹਿੰਦੀ ਹਾਂ ਵੀ ਬਹੁਤ ਜ਼ਿਆਦਾ ਡੰਗਿਆਈ ਨਾਲ ਮੈਂ ਕੀ ਸਮਝਾਵਾਂ ਤੁਹਾਨੂੰ, ਮੇਰੇ ਦਿਲ ਦੀਆਂ ਕੀ ਫੀਲਿੰਗਾਂ ਨੇ, ਮੈਂ ਕੀ ਸਮਝਾਵਾਂ ਵੀ ਮਹਿਸੂਸ ਨਾ ਹੋਵੇ ਉਸ ਇਨਸਾਨ ਨੂੰ ਵੀ ਮੇਰੇ ਸਿਰ 'ਤੇ ਮਾਪੇ ਨਹੀਂ ਹੈਗੇ। ਠੀਕ ਹੈ ਜੀ। ਇਹ ਜਿਹੜਾ ਮਾਪਿਆਂ ਦਾ ਵਿਛੋੜਾ ਹੈ ਬਹੁਤ ਮਾੜਾ ਵਿਛੋੜਾ ਹੈ। ਹੁਣ ਆਪਾਂ ਧੀਆਂ ਭੈਣਾਂ ਆਪਣੇ ਪੇਕੇ ਘਰ ਮਾਪੇ ਨਾ ਹੋਣ, ਆਪਾਂ ਨੂੰ ਘਰ ਨਹੀਂ ਚੰਗਾ ਲੱਗਦਾ। ਭਾਵੇਂ ਉਹ ਕਿਤੇ ਗਏ ਹੋਈ ਹੈ, ਰਿਸ਼ਤੇਦਾਰੀ 'ਚ ਗਏ ਹੋਏ ਹਾਂ, ਆਪਾਂ ਚਾਨ ਚੱਕ ਆਪਣੇ ਪੇਕੇ ਹੀ ਚਲੇ ਗਈਆਂ। ਠੀਕ ਹੈ ਜੀ। ਆਪਾਂ ਨੂੰ ਪੇਕਾ ਘਰ ਚੰਗਾ ਨਹੀਂ ਲੱਗਦਾ, ਮਾਂ ਬਿਨਾ ਬਿਹੜਾ ਸੁੰਨਾ ਸੁੰਨਾ ਲੱਗਦਾ। ਪਰ ਉਸ ਕਹਿੰਦੇ ਆ ਪੁੱਤ ਦੇ ਮਾਪੇ ਹੈ ਹੀ ਨਹੀਂ ਦੁਨੀਆ 'ਤੇ, ਉਹਨੂੰ ਇਹ ਨਾ ਲੱਗੇ ਵੀ ਮੇਰੀ ਮਾਂ ਨਾਲੇ ਸਾਰਾ ਕੁਝ ਮੁੱਕ ਗਿਆ। ਦੇਖੋ ਅਸੀਂ ਰਿਸ਼ਤੇ ਦੀ ਕਿਸੇ ਦੀ ਜਗ੍ਹਾ ਨਹੀਂ ਲੈ ਸਕਦੇ। ਠੀਕ ਹੈ। ਨੂੰਹ ਨੂੰ ਵੀ ਸੱਸ ਸਹੁਰੇ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਉਹਨੂੰ ਵੀ ਕਦੇ ਕੋਈ ਮੇਰੀ ਨਹੀਂ ਕਹਿੰਦਾ, ਕੋਈ ਨਹੀਂ ਕਹਿੰਦਾ ਵੀ ਮੇਰੀ ਹੈ ਇਹ। ਸੱਸ ਭਾਵੇਂ ਸੁਭਾਅ ਦੀ ਸਖਤ ਹੋਵੇ ਪਰ ਨੂੰਹ ਨੂੰ ਹਮੇਸ਼ਾ ਮੇਰੀ ਕਹੂ, ਮੇਰ ਕਰੂ ਨੂੰਹ 'ਤੇ। ਜਿਸ ਘਰ ਵਿੱਚ ਸੱਸ ਨਹੀਂ ਨਾ ਹੁੰਦੀ ਉਹਨਾਂ ਨੂੰਹਾਂ 'ਤੇ ਕੋਈ ਮੇਰ ਨਹੀਂ ਕਰਦਾ। ਬਹੁਤ ਜ਼ਿਆਦਾ ਸੁਪਨੇ ਸੱਸ ਸਹੁਰਾ ਨਹੀਂ ਜਿਸ ਘਰ 'ਚ। ਦੇਖ ਮੈਂ ਸਿਰਫ ਆਪਣੇ ਆਪ 'ਚ ਮਹਿਸੂਸ ਕਰ ਸਕਦੀ ਹਾਂ। ਮੈਨੂੰ ਨਹੀਂ ਪਤਾ ਕਿਹਦੇ ਦਿਲ 'ਚ ਕੀ ਚੱਲਦਾ, ਕੋਈ ਚਾਹੁੰਦਾ ਇਹ ਗੱਲਾਂ ਜਾਂ ਨਹੀਂ ਚਾਹੁੰਦਾ ਹੈਗਾ। ਆਪਾਂ ਕਿਸੇ 'ਤੇ ਥੋਪ ਵੀ ਨਹੀਂ ਸਕਦੇ, ਹੈ ਨਾ। ਦੇਖੋ ਜਿੱਥੇ ਦੋ ਭਾਂਡੇ ਆ ਖੜਕਦੇ ਨੇ, ਕੋਈ ਨਹੀਂ, ਮਾਵਾਂ ਧੀਆਂ ਵੀ ਲੜਦੀਆਂ ਨੇ, ਪਿਓ ਪੁੱਤ ਵੀ ਲੜਦੇ ਨੇ, ਪਰ ਸਹੁਰੇ ਘਰ 'ਚ ਆ ਕੇ ਇੱਕ ਨੂੰਹ ਨੂੰ ਮੈਨੂੰ ਤਾਂ ਬਹੁਤ ਘਾਟ ਮਹਿਸੂਸ ਹੁੰਦੀ ਹੈ, ਬਹੁਤ ਜ਼ਿਆਦਾ। ਠੀਕ ਹੈ। ਹਰੇਕ ਗੱਲ ਕਹਿ ਦੇਣੀ ਸੌਖੀ ਹੈ ਕਿਸੇ ਨੂੰ, ਪਰ ਹਰੇਕ ਬੰਦੇ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ। ਮੈਂ ਤਾਂ ਕਹਿੰਦੀ ਹਾਂ ਵੀ ਸਹੁਰੇ ਘਰ 'ਚ ਸੱਸ ਸਹੁਰਾ ਨਣਦਾਂ ਬਹੁਤ ਪਿਆਰੇ ਰਿਸ਼ਤੇ ਨੇ, ਬਹੁਤ ਪਿਆਰੇ ਰਿਸ਼ਤੇ ਨੇ, ਦਿਓਰਾਂ ਦੇ, ਜੇਠਾਂ ਦੇ, ਇਹ ਬਹੁਤ ਭੈਣਾਂ ਭਾਈਆਂ ਦੇ ਪਿਆਰੇ ਰਿਸ਼ਤੇ ਨੇ। ਬਾਕੀ ਆਪਣੀ ਆਪਣੀ ਸਮਝ ਹੈ, ਅਗਲੇ ਦੇ ਦਿਲ 'ਚ ਕੀ ਆ, ਅਗਲੀਆਂ ਦੇ ਦਿਲ 'ਚ ਕੀ ਆ, ਮੈਨੂੰ ਨਹੀਂ ਪਤਾ। ਮੈਂ ਆਪਣੇ ਸੋਚ ਦੇ ਹਿਸਾਬ ਨਾਲ ਗੱਲ ਕਰਦੀ ਹਾਂ। ਠੀਕ ਹੈ ਜੀ। ਵੀ ਮੈਂ ਤਾਂ ਇਹ ਕਹਿੰਦੀ ਹਾਂ ਵੀ ਜਿਹਦੇ ਸਿਰ 'ਤੇ ਮਾਪੇ ਨਹੀਂ ਨਾ, ਮੈਂ ਤਾਂ ਇਹ ਕਹਿੰਦੀ ਹਾਂ ਵੀ ਉਸ ਭੈਣ ਨੂੰ ਆਪਣੇ ਆਦਮੀ ਨਾਲ ਚਟਾਨ ਵਾਂਗੂ ਖੜ ਜਾਣਾ ਚਾਹੀਦਾ, ਮਾਪਿਆਂ ਦੇ ਇਕੱਲੇ ਪੁੱਤ ਨਾਲ। ਉਹਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਘਾਟ ਮਹਿਸੂਸ ਨਾ ਹੋਵੇ। ਹਰੇਕ ਗੱਲ 'ਚ ਉਹਦੇ ਨਾਲ ਬਰਾਬਰ ਖੜੋ ਉਹਦੇ। ਇੰਨੇ ਨੂੰ ਬੱਚੇ ਜਵਾਨ ਹੋ ਜਾਂਦੇ ਨੇ। ਠੀਕ ਹੈ ਜੀ। ਪਰ ਜੋ ਮੇਰੇ ਮੇਰੇ ਮਨ 'ਚ ਹੈ, ਬਹੁਤ ਜ਼ਿਆਦਾ ਧਿਆਨ ਰੱਖੋ ਉਸ ਇਨਸਾਨ ਨੂੰ। ਦੇਖੋ ਕਹਿੰਦੇ ਆ ਵੀ ਜਿਨ੍ਹਾਂ ਦੇ ਸਿਰਾਂ 'ਤੇ ਮਾਪੇ ਨਹੀਂ ਨਾ ਹੁੰਦੇ ਉਹਨਾਂ ਦੇ ਹੱਥਾਂ 'ਚੋਂ ਟੁਕੜੇ ਵੀ ਕਿਉਂ ਖੋਹ ਲਏ ਜਾਂਦੇ ਨੇ। ਪਤਾ ਨਹੀਂ ਅਗਲੇ ਨੇ ਕਿਵੇਂ ਸੰਘਰਸ਼ ਕਰਿਆ ਹੁੰਦਾ, ਪਤਾ ਨਹੀਂ ਕਿਵੇਂ ਅਗਲੇ ਨੇ ਮਾਪਿਆਂ ਤੋਂ ਬਗੈਰ ਟਾਈਮ ਕੱਢਿਆ ਹੁੰਦਾ। ਤਾਜ਼ਾ ਫੁਲਕਾ ਮਿਲੇ ਲੈਂਦਾ ਲੈਂਦਾ,
ਇਹ ਨਾ ਹੋਵੇ ਵੀ ਮਾਂ ਦੇ ਹੁੰਦੀ ਉਹ ਤਾਜ਼ੀਆਂ ਖਾਂਦਾ ਸੀ, ਤੁਸੀਂ ਉਹਨੂੰ ਆਪਣੇ ਹਿਸਾਬ ਨਾਲ ਉਹ ਕਰੋ। ਲਾਤੀਆਂ ਜੀ 2 ਘੰਟੇ ਪਹਿਲਾਂ। ਨਹੀਂ, ਇਹ ਛੋਟੀਆਂ ਛੋਟੀਆਂ ਗੱਲਾਂ, ਛੋਟੀਆਂ ਛੋਟੀਆਂ, ਪਰ ਇਹਨਾਂ ਦੇ ਅਸਰ ਬਹੁਤ ਬੜੇ ਨੇ। ਠੀਕ ਹੈ ਜੀ, ਆਪਣੇ ਸਰਦਾਰਾਂ ਦਾ ਬਹੁਤ ਧਿਆਨ ਰੱਖਿਆ ਕਰੋ, ਕਿਉਂਕਿ ਉਹਨਾਂ ਦਾ ਤੁਸੀਂ ਇਕੱਲਾ ਇਕੱਲਾ ਸਹਾਰਾ ਹੁੰਦੀਆਂ, ਜਿਹਦੇ ਨਾਲ ਭਾਈ ਨਹੀਂ, ਜਿਹਦੇ ਸਿਰ 'ਤੇ ਮਾਪੇ ਨਹੀਂ। ਠੀਕ ਹੈ ਜੀ, ਚਲੋ ਠੀਕ ਹੈ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕੋਈ ਗਲਤੀ ਹੋਵੇ ਤਾਂ ਮਾਫ਼ ਕਰਿਓ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।